ਤੁਸੀਂ ਅਕਸਰ ਚੈਨ ਸਨੈਚਿੰਗ ਦੀਆਂ ਵਾਰਦਾਤਾਂ ਸੜਕਾਂ ਅਤੇ ਗਲੀਆਂ ਦੇ ਵਿੱਚ ਦੇਖੀਆਂ ਹੋਣੀਆਂ, ਪਰ ਅੱਜ ਅਸੀਂ ਤੁਹਾਨੂੰ ਜੋ ਦਿਖਾਉਣ ਜਾ ਰਹੇ ਹਾਂ ਉਹ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਸਨੈਚਰਾਂ ਦੀ ਹਿੰਮਤ ਹੁਣ ਇੰਨੀ ਕੁ ਵੱਧ ਚੁੱਕੀ ਹੈ ਕਿ ਰੈਸਟੋਰੈਂਟ ਦੇ ਵਿੱਚ ਵੀ ਜਾ ਕੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹਾਲਾਂਕਿ ਇੱਕ ਘਟਨਾ CCTV ਦੇ ਵਿੱਚ ਵੀ ਕੈਦ ਹੋਈ ਹੈ ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਰੈਸਟੋਰੈਂਟ ਦੇ ਅੰਦਰ ਤਿੰਨ ਔਰਤਾਂ ਦੇ ਨਾਲ ਇੱਕ ਬੱਚੀ ਜੋ ਕਿ ਟੇਬਲ ਦੇ ਉੱਤੇ ਬੈਠ ਕੇ ਖਾਣਾ ਖਾ ਰਹੇ ਨੇ, ਪਰ ਇੱਕ ਨਾਲ ਹੀ ਖੜਾ ਹੈਲਮਟ ਪਾ ਕੇ ਦਿਖਾਈ ਦੇ ਰਿਹਾ ਸ਼ਖਸ ਕੋਈ ਗ੍ਰਾਹਕ ਨਹੀਂ ਸਗੋਂ ਇੱਕ ਸਨੈਚਰ ਹੈ, ਜੋ ਕਿ ਮੌਕੇ ਦੀ ਭਾਲ ਦੇ ਵਿੱਚ ਸੀ ਕਿ ਜਿਵੇਂ ਹੀ ਸਾਰੇ ਇੱਧਰ ਉੱਧਰ ਹੋਣ ਤਾਂ ਉਹ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਵੇ। ਤਾਂ ਦੱਸ ਦਈਏ ਕਿ ਰੈਸਟੋਰੈਂਟ ਦੇ ਵਿੱਚ ਤਿੰਨ ਔਰਤਾਂ ਬੈਠੀਆਂ ਦਿਖਾਈ ਦੇ ਰਹੀਆਂ ਨੇ ਅਤੇ ਜਿਵੇਂ ਹੀ ਇਸ ਨੂੰ ਮੌਕਾ ਮਿਲਦਾ ਤਾਂ ਅੱਗੇ ਬੈਠੀ ਔਰਤ ਦੇ ਗਲ ਦੇ ਵਿੱਚੋਂ ਚੈਨ ਖੋ ਕੇ ਇਹ ਫਰਾਰ ਹੋ ਜਾਂਦਾ ਹੈ ਅਤੇ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਇਸ ਘਟਨਾ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੇਖੌਫ ਹੋ ਕੇ ਸਨੈਚਰਾਂ ਦੇ ਵੱਲੋਂ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਿੱਥੇ ਪਹਿਲਾਂ ਇਹ ਵਾਰਦਾਤਾਂ ਅਕਸਰ ਹੀ ਸੜਕਾਂ ਗਲੀਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ, ਉੱਥੇ ਹੀ ਹੁਣ ਰੈਸਟੋਰੈਂਟ ਘਰਾਂ ਦੇ ਅੰਦਰ ਵੜ ਕੇ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫ਼ੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਔਰਤਾਂ ਇੱਕ ਰੈਸਟੋਰੈਂਟ ਦੇ ਵਿੱਚ ਬੈਠੀਆਂ ਨੇ, ਇੰਜੋਏ ਕਰ ਰਹੀਆਂ ਨੇ ਆਪਣਾ। ਪਰ ਇਹਨਾਂ ਨੂੰ ਸ਼ਾਇਦ ਨਹੀਂ ਸੀ ਪਤਾ ਕਿ ਆਖਰ ਇਹ ਜੋ ਹੈਲਮਟ ਪਾ ਕੇ ਇੱਕ ਦਰਿੰਦਾ ਖੜਾ ਹੈ, ਇਸ ਦੇ ਵੱਲੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇਗਾ, ਜੋ ਖੂਨ ਪਸੀਨੇ ਦੀ ਕਮਾਈ ਦੇ ਨਾਲ ਸੋਨੇ ਦੀ ਚੈਨ ਲਈ ਸੀ ਉਸ ਨੂੰ ਲੈ ਕੇ ਇਹ ਫਰਾਰ ਹੋ ਜਾਵੇਗਾ। ਤਾਂ ਜਿਵੇਂ ਹੀ ਇਸ ਨੂੰ ਮੌਕਾ ਮਿਲਦਾ ਤਾਂ ਅੱਗੇ ਬੈਠੀ ਔਰਤ ਦੇ ਗਲ ਦੇ ਵਿੱਚੋਂ ਚੈਨ ਝਪੜਦਾ ਅਤੇ ਮੌਕੇ ਤੋਂ ਫਰਾਰ ਹੋ ਜਾਂਦਾ। ਹਾਲਾਂਕਿ ਪਹਿਲਾਂ ਤਾਂ ਇਸ ਦੇ ਵੱਲੋਂ ਦਿਖਾਵਾ ਕੁਝ ਇਸ ਤਰ੍ਹਾਂ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਇਹ ਕੋਈ ਗ੍ਰਾਹਕ ਹੈ ਅਤੇ ਸਮਾਨ ਨੂੰ ਪੈਕ ਕਰਵਾ ਕੇ ਆਪਣੇ ਨਾਲ ਲੈ ਕੇ ਜਾਣ ਦੇ ਲਈ ਆਇਆ, ਪਰ ਜਿਵੇਂ ਇਸ ਨੂੰ ਮੌਕਾ ਮਿਲਦਾ ਤਾਂ ਇਹ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ। ਔਰਤਾਂ ਦੇ ਵੱਲੋਂ ਇਸ ਨੂੰ ਪਕੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਕਿਹਾ ਜਾ ਰਿਹਾ ਕਿ ਇਸਦਾ ਬਾਹਰ ਇੱਕ ਸਾਥੀ ਹੁੰਦਾ ਜੋ ਕਿ ਬਾਈਕ ਸਟਾਰਟ ਕਰਕੇ ਖੜਾ ਹੁੰਦਾ, ਜਿਵੇਂ ਹੀ ਉਸਦੇ ਪਿੱਛੇ ਬੈਠਦਾ ਤਾਂ ਉੱਥੋਂ ਇਹ ਫਰਾਰ ਹੋ ਜਾਂਦੇ ਨੇ ਅਤੇ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ। ਵਾਇਰਲ ਵੀਡੀਓ ਪਾਣੀਪਤ ਦੀ ਦੱਸੀ ਜਾ ਰਹੀ ਹੈ। ਤਾਂ ਇਸ ਵੀਡੀਓ ਤੋਂ ਸਿੱਖਣ ਦੀ ਵੀ ਲੋੜ ਹੈ ਕਿ ਜੇਕਰ ਕੋਈ ਅਜਿਹਾ ਖੜਾ ਹੈ ਤਾਂ ਉਸਦੇ ਉੱਪਰ ਪੂਰੀ ਨਿਗਰਾਨੀ ਰੱਖੀ ਜਾਵੇ ਕਿ ਜੇਕਰ ਅਜਿਹੀ ਹਰਕਤ ਕੋਈ ਹੁੰਦੀ ਵੀ ਹੈ ਤਾਂ ਉਸਨੂੰ ਪਕੜਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤਾਂ ਰੈਸਟੋਰੈਂਟ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਨਾ ਕੋਈ ਸਿਕਿਉਰਿਟੀ ਗਾਰਡ ਮੌਕੇ 'ਤੇ ਤੈਨਾਤ ਹੋਵੇ ਕਿ ਜੇਕਰ ਕੋਈ ਅਜਿਹੀ ਘਟਨਾ ਕਰਕੇ ਵਾਪਰੇ ਤਾਂ ਉਸਨੂੰ ਨੱਥ ਪਾਈ ਜਾ ਸਕੇ। ਤੁਸੀਂ ਅਕਸਰ ਚੈਨ ਸਨੈਚਿੰਗ ਦੀਆਂ ਵਾਰਦਾਤਾਂ ਸੜਕਾਂ ਅਤੇ ਗਲੀਆਂ ਦੇ ਵਿੱਚ ਦੇਖੀਆਂ ਹੋਣੀਆਂ, ਪਰ ਅੱਜ ਅਸੀਂ ਤੁਹਾਨੂੰ ਜੋ ਦਿਖਾਉਣ ਜਾ ਰਹੇ ਹਾਂ ਉਹ ਦੇਖ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਸਨੈਚਰਾਂ ਦੀ ਹਿੰਮਤ ਹੁਣ ਇੰਨੀ ਕੁ ਵੱਧ ਚੁੱਕੀ ਹੈ ਕਿ ਰੈਸਟੋਰੈਂਟ ਦੇ ਵਿੱਚ ਵੀ ਜਾ ਕੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਹਾਲਾਂਕਿ ਇੱਕ ਘਟਨਾ CCTV ਦੇ ਵਿੱਚ ਵੀ ਕੈਦ ਹੋਈ ਹੈ ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਰੈਸਟੋਰੈਂਟ ਦੇ ਅੰਦਰ ਤਿੰਨ ਔਰਤਾਂ ਦੇ ਨਾਲ ਇੱਕ ਬੱਚੀ ਜੋ ਕਿ ਟੇਬਲ ਦੇ ਉੱਤੇ ਬੈਠ ਕੇ ਖਾਣਾ ਖਾ ਰਹੇ ਨੇ, ਪਰ ਇੱਕ ਨਾਲ ਹੀ ਖੜਾ ਹੈਲਮਟ ਪਾ ਕੇ ਦਿਖਾਈ ਦੇ ਰਿਹਾ ਸ਼ਖਸ ਕੋਈ ਗ੍ਰਾਹਕ ਨਹੀਂ
ਸਗੋਂ ਇੱਕ ਸਨੈਚਰ ਹੈ ਜੋ ਕਿ ਮੌਕੇ ਦੀ ਭਾਲ ਦੇ ਵਿੱਚ ਸੀ ਕਿ ਜਿਵੇਂ ਹੀ ਸਾਰੇ ਇੱਧਰ ਉੱਧਰ ਹੋਣ ਤਾਂ ਉਹ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਵੇ। ਤਾਂ ਦੱਸ ਦਈਏ ਕਿ ਰੈਸਟੋਰੈਂਟ ਦੇ ਵਿੱਚ ਤਿੰਨ ਔਰਤਾਂ ਬੈਠੀਆਂ ਦਿਖਾਈ ਦੇ ਰਹੀਆਂ ਨੇ ਅਤੇ ਜਿਵੇਂ ਹੀ ਇਸ ਨੂੰ ਮੌਕਾ ਮਿਲਦਾ ਤਾਂ ਅੱਗੇ ਬੈਠੀ ਔਰਤ ਦੇ ਗਲ ਦੇ ਵਿੱਚੋਂ ਚੈਨ ਖੋ ਕੇ ਇਹ ਫਰਾਰ ਹੋ ਜਾਂਦਾ ਹੈ ਅਤੇ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ। ਹਾਲਾਂਕਿ ਇਸ ਘਟਨਾ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਬੇਖੌਫ ਹੋ ਕੇ ਸਨੈਚਰਾਂ ਦੇ ਵੱਲੋਂ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿੱਥੇ ਪਹਿਲਾਂ ਇਹ ਵਾਰਦਾਤਾਂ ਅਕਸਰ ਹੀ ਸੜਕਾਂ ਗਲੀਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀ, ਉੱਥੇ ਹੀ ਹੁਣ ਰੈਸਟੋਰੈਂਟ ਘਰਾਂ ਦੇ ਅੰਦਰ ਵੜ ਕੇ ਵੀ ਦੇਖਣ ਨੂੰ ਮਿਲ ਰਹੀਆਂ ਨੇ। ਤਾਂ ਦੱਸ ਦਈਏ ਕਿ ਇੱਕ ਵੀਡੀਓ ਇਹ ਸੋਸ਼ਲ ਮੀਡੀਆ ਦੇ ਉੱਤੇ ਕਾਫ਼ੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਔਰਤਾਂ ਇੱਕ ਰੈਸਟੋਰੈਂਟ ਦੇ ਵਿੱਚ ਬੈਠੀਆਂ ਨੇ, ਇੰਜੋਏ ਕਰ ਰਹੀਆਂ ਨੇ ਆਪਣਾ। ਪਰ ਇਹਨਾਂ ਨੂੰ ਸ਼ਾਇਦ ਨਹੀਂ ਸੀ ਪਤਾ ਕਿ ਆਖਰ ਇਹ ਜੋ ਹੈਲਮਟ ਪਾ ਕੇ ਇੱਕ ਦਰਿੰਦਾ ਖੜ੍ਹਾ, ਇਸ ਦੇ ਵੱਲੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇਗਾ, ਜੋ ਖੂਨ ਪਸੀਨੇ ਦੀ ਕਮਾਈ ਦੇ ਨਾਲ ਸੋਨੇ ਦੀ ਚੈਨ ਲਈ ਸੀ ਉਸਨੂੰ ਲੈ ਕੇ ਇਹ ਫਰਾਰ ਹੋ ਜਾਵੇਗਾ। ਤਾਂ ਜਿਵੇਂ ਹੀ ਇਸ ਨੂੰ ਮੌਕਾ ਮਿਲਦਾ ਤਾਂ ਅੱਗੇ ਬੈਠੀ ਔਰਤ ਦੇ ਗਲ ਦੇ ਵਿੱਚੋਂ ਚੈਨ ਝਪੜਦਾ ਅਤੇ ਮੌਕੇ ਤੋਂ ਫਰਾਰ ਹੋ ਜਾਂਦਾ। ਹਾਲਾਂਕਿ ਪਹਿਲਾਂ ਤਾਂ ਇਸ ਦੇ ਵੱਲੋਂ ਦਿਖਾਵਾ ਕੁਝ ਇਸ ਤਰ੍ਹਾਂ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਇਹ ਕੋਈ ਗ੍ਰਾਹਕ ਹੈ ਅਤੇ ਸਮਾਨ ਨੂੰ ਪੈਕ ਕਰਵਾ ਕੇ ਆਪਣੇ ਨਾਲ ਲੈ ਕੇ ਜਾਣ ਦੇ ਲਈ ਆਇਆ। ਪਰ ਜਿਵੇਂ ਇਸ ਨੂੰ ਮੌਕਾ ਮਿਲਦਾ ਤਾਂ ਇਹ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ। ਔਰਤਾਂ ਦੇ ਵੱਲੋਂ ਇਸ ਨੂੰ ਪਕੜਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਕਿਹਾ ਜਾ ਰਿਹਾ ਕਿ ਇਸਦਾ ਬਾਹਰ ਇੱਕ ਸਾਥੀ ਹੁੰਦਾ ਜੋ ਕਿ ਬਾਈਕ ਸਟਾਰਟ ਕਰਕੇ ਖੜ੍ਹਾ ਹੁੰਦਾ, ਜਿਵੇਂ ਹੀ ਉਸਦੇ ਪਿੱਛੇ ਬੈਠਦਾ ਤਾਂ ਉੱਥੋਂ ਇਹ ਫਰਾਰ ਹੋ ਜਾਂਦੇ ਨੇ ਅਤੇ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈ। ਵਾਇਰਲ ਵੀਡੀਓ ਪਾਣੀਪਤ ਦੀ ਦੱਸੀ ਜਾ ਰਹੀ ਹੈ। ਤਾਂ ਇਸ ਵੀਡੀਓ ਤੋਂ ਸਿੱਖਣ ਦੀ ਵੀ ਲੋੜ ਹੈ ਕਿ ਜੇਕਰ ਕੋਈ ਅਜਿਹਾ ਖੜ੍ਹਾ ਹੈ ਤਾਂ ਉਸਦੇ ਉੱਪਰ ਪੂਰੀ ਨਿਗਰਾਨੀ ਰੱਖੀ ਜਾਵੇ ਕਿ ਜੇਕਰ ਅਜਿਹੀ ਹਰਕਤ ਕੋਈ ਹੁੰਦੀ ਵੀ ਹੈ ਤਾਂ ਉਸਨੂੰ ਪਕੜਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਤਾਂ ਰੈਸਟੋਰੈਂਟ ਦੀ ਵੀ ਇੱਥੇ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਨਾ ਕੋਈ ਸਿਕਿਉਰਿਟੀ ਗਾਰਡ ਮੌਕੇ 'ਤੇ ਤੈਨਾਤ ਹੋਵੇ ਕਿ ਜੇਕਰ ਕੋਈ ਅਜਿਹੀ ਘਟਨਾ ਕਰਕੇ ਵਾਪਰੇ ਤਾਂ ਉਸਨੂੰ ਨੱਥ ਪਾਈ ਜਾ ਸਕੇ।